ਹੁਣ ਖਬਰਾਂ ਵਿਸਥਾਰ ਦੇ ਨਾਲ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਥੈਂਕਸਗਿਵਿੰਗ। ਅਮਰੀਕਾ ਦਾ ਅਜਿਹਾ ਤਿਉਹਾਰ ਜਿਸ ਤੋਂ ਵਾਈਟ ਹਾਊਸ ਤੋਂ ਲੈ ਕੇ ਆਮ ਲੋਕਾਂ ਦੇ ਵੱਲੋਂ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਪਰਿਵਾਰ ਅਤੇ ਸਨੇਹੀ ਦੂਰੋਂ ਨੇੜਿਓਂ ਇਕੱਠੇ ਹੋ ਕੇ ਸ਼ੁਕਰਾਨੇ ਦੇ ਰੂਪ ਦੇ ਵਿੱਚ ਇਸ ਤਿਉਹਾਰ ਦਾ ਆਨੰਦ ਮਾਣਦੇ ਨੇ। ਵਾਈਟ ਹਾਊਸ ਦੇ ਵੱਲੋਂ ਥੈਂਕਸਗਿਵਿੰਗ ਤੋਂ ਪਹਿਲਾਂ ਪ੍ਰੈਜ਼ੀਡੈਂਟ ਵੱਲੋਂ ਟਰਕੀ ਪਾਰਡਨ ਦੀ ਇੱਕ ਲੰਮੀ ਰਵਾਇਤ ਨਿਭਾਈ ਜਾਂਦੀ ਹੈ, ਜਿਸ ਦੇ ਵਿੱਚ 2 ਟਰਕੀਜ਼ ਨੂੰ ਪ੍ਰੈਜ਼ੀਡੈਂਟ ਦੇ ਵੱਲੋਂ ਮੁਆਫੀ ਦਿੱਤੀ ਜਾਂਦੀ ਹੈ। ਇਸ ਸਾਲ ਇਹ ਰਵਾਇਤ ਕਿਸ ਤਰ੍ਹਾਂ ਦੀ ਰਹੀ, ਆਓ ਤੁਹਾਨੂੰ ਦਿਖਾਉਂਦੇ ਹਾਂ। It's a wonderful Thanksgiving tradition here at the White House. There's a lot to say about it, but it's chilly outside, so I'm going to keep this short. My fellow Americans, please welcome the 2022 National Thanksgiving turkeys, chocolate and chip. And now, based on their temperament and commitment to being productive members of society, I hereby pardon. Yes. I hereby pardon chocolate and chip. Which one's chocolate? Who's chip? Now, this is chocolate, right? It is. Chocolate, you are pardoned. You are pardoned. You said you had to tell me that? We can't forget the reason for Thanksgiving in the first place. ਥੈਂਕਸਗਿਵਿੰਗ ਯਾਨੀ ਸ਼ੁਕਰਾਨੇ ਦੇ ਦਿਨ ਦੀਆਂ ਖੁਸ਼ੀਆਂ ਅਮਰੀਕਨ ਫੋਰਸਿਸ ਨਾਲ ਸਾਂਝਾ ਕਰਨ ਲਈ ਪ੍ਰੈਜ਼ੀਡੈਂਟ ਬਾਈਡਨ ਫਰਸਟ ਲੇਡੀ ਡਾਕਟਰ ਜਿਲ ਬਾਈਡਨ ਦੇ ਨਾਲ ਵਿਸ਼ੇਸ਼ ਤੌਰ ਉਤੇ ਨਾਰਥ ਕੈਰੋਲੀਨਾ ਪਹੁੰਚੇ, ਜਿੱਥੇ ਉਹਨਾਂ ਨੇ ਫਰੈਂਡਸਗਿਵਿੰਗ ਡਿਨਰ ਤੇ ਅਮਰੀਕਨ ਮਿਲਟਰੀ ਮੈਂਬਰਾਂ ਦੇ ਨਾਲ ਖਾਣੇ ਦਾ ਆਨੰਦ ਮਾਣਿਆ ਅਤੇ ਅਮਰੀਕਨ ਫੋਰਸਿਸ ਵੱਲੋਂ ਦੇਸ਼ ਦੀ ਰੱਖਿਆ ਲਈ ਨਿਭਾਈ ਜਾ ਰਹੀ ਸੇਵਾ ਦੀ ਭਰਵੀਂ ਤਾਰੀਫ ਵੀ ਕੀਤੀ ਹੈ। To be here with the Marines and sailors of the 2nd Marine Expeditionary Force is a great honor. You know, I've gotten to see you all in the mountains of, and I mean this sincerely, the mountains of Bosnia. I've seen you in Iraq. I've seen you in Afghanistan, and you're incredible. The American people have no idea the sacrifices you're making. 1% of you represents 99% of the public. You're all volunteers. You all just show up. ਉਧਰ ਨਿਊਯਾਰਕ ਦੇ ਮੈਨਹਟਨ ਦੇ ਵਿੱਚ ਥੈਂਕਸਗਿਵਿੰਗ ਡੇ ਦੇ ਸੰਬੰਧ ਵਿੱਚ ਇੱਕ ਪਰੇਡ ਕੱਢੀ ਗਈ। ਇਸ ਲੜੀ ਦੀ 96ਵੀਂ ਪਰੇਡ ਸੀ। ਇਹ ਪਰੇਡ ਮਸ਼ਹੂਰ ਡਿਪਾਰਟਮੈਂਟਲ ਸਟੋਰ ਮੈਸੀ ਵੱਲੋਂ ਕਾਫੀ ਲੰਮੇ ਸਮੇਂ ਤੋਂ ਕੱਢੀ ਜਾ ਰਹੀ ਹੈ। ਇਹ ਪਰੇਡ ਕਰੀਬ 2.5 ਮੀਲ ਲੰਬੀ ਰਹੀ। ਇਸ ਪਰੇਡ ਦੇ ਵਿੱਚ ਤਕਰੀਬਨ ਸਾਰੇ ਹੀ ਸੁਪਰ ਹੀਰੋ, ਕਾਰਟੂਨ ਕਰੈਕਟਰ ਅਤੇ ਨਾਲ ਹੀ ਮਸ਼ਹੂਰ ਚੀਜ਼ਾਂ ਦੇ ਗੁਬਾਰੇ ਬਣਾ ਕੇ ਉਹਨਾਂ ਦੇ ਵਿੱਚ ਗੈਸ ਭਰ ਕੇ ਇਸ ਪਰੇਡ ਦੇ ਰਸਤੇ ਤੋਂ ਲੰਘਿਆ ਗਿਆ। ਦਿਖਾਉਂਦੇ ਹਾਂ ਇਸ ਸੰਬੰਧੀ ਖਾਸ ਰਿਪੋਰਟ। ਅਮਰੀਕਾ ਦੇ ਵਿੱਚ ਥੈਂਕਸਗਿਵਿੰਗ ਡੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਟਰਕੀ ਨੂੰ ਜ਼ਰੂਰ ਖਾਧਾ ਜਾਂਦਾ ਹੈ, ਪਰੰਤੂ ਨਿਊਯਾਰਕ ਦੇ ਵਿੱਚ ਥੈਂਕਸਗਿਵਿੰਗ ਡੇ ਇੱਕ ਹੋਰ ਗੱਲ ਲਈ ਵੀ ਬੜਾ ਮਸ਼ਹੂਰ ਹੈ। ਜੀ ਹਾਂ, ਇਸ ਦਿਨ ਨਿਊਯਾਰਕ ਦੇ ਮੈਨਹਟਨ ਵਿੱਚ ਥੈਂਕਸਗਿਵਿੰਗ ਡੇ ਦੇ ਸੰਬੰਧ ਵਿੱਚ ਇੱਕ ਪਰੇਡ ਕੱਢੀ ਜਾਂਦੀ ਹੈ। ਇਹ ਪਰੇਡ ਇਸ ਲੜੀ ਦੀ 96ਵੀਂ ਪਰੇਡ ਸੀ। ਇਹ ਪਰੇਡ ਮਸ਼ਹੂਰ ਡਿਪਾਰਟਮੈਂਟਲ ਸਟੋਰ ਮੈਸੀ ਵੱਲੋਂ ਕਾਫੀ ਲੰਮੇ ਸਮੇਂ ਤੋਂ ਕੱਢੀ ਜਾ ਰਹੀ ਹੈ। ਇਸ ਸਾਲ ਦੀ ਇਹ ਪਰੇਡ ਕਰੀਬ 2.5 ਮੀਲ ਲੰਮੀ ਰਹੀ। ਇਸ ਪਰੇਡ ਲਈ ਨਿਊਯਾਰਕ ਅਤੇ ਫੈਡਰਲ ਸੁਰੱਖਿਆ ਏਜੰਸੀਆਂ ਵੱਲੋਂ ਬੜੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ। ਇਸ ਪਰੇਡ ਨੂੰ ਦੇਖਣ ਵਾਲਿਆਂ ਦੇ ਵਿੱਚੋਂ ਕਿਸੇ ਨੂੰ ਵੀ ਆਪਣੇ ਨਾਲ ਕੋਈ ਵੀ ਚੀਜ਼ ਜਾਂ ਬੈਕਪੈਕ ਜਾਂ ਕੋਈ ਬੈਗ ਲੈ ਕੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਤਾਂ ਕਿ ਕੋਈ ਖਤਰਨਾਕ ਚੀਜ਼ ਉੱਥੇ ਨਾ ਜਾ ਸਕੇ। ਆਓ ਦੇਖਦੇ ਹਾਂ ਇਸ ਪਰੇਡ ਦੀਆਂ ਕੁਝ ਹੋਰ ਝਲਕੀਆਂ। ब्रेक तो बाद एक बार फिर तो आप सब का स्वागत है। खबरों के सिलसिले ਨੂੰ ਤੋੜਦੇ ਹਾਂ ਅੱਗੇ ਤੇ ਹੁਣ ਗੱਲ ਕਰਦੇ ਹਾਂ। ਕਲਾ ਕੋਈ ਵੀ ਹੋਵੇ ਮਨ ਨੂੰ ਸਕੂਨ ਜ਼ਰੂਰ ਦਿੰਦੀ ਹੈ। बीते दिन कैलिफोर्निया सूबे के फ्रेस्नो शहर विखे पंजाबी मूल के चित्रकार राजी मुसवर के चित्रां दी एक प्रदर्शनी का आयोजन किया गया। आस्ट्रेलिया विखे रहने वाले राजी मुसवर अमरीका की फेरी उत्ते सन अते उन्हां दे चित्रां दे विच परिवारक रिश्तियां दी छाप नजर आउंदी है। राजी मुताबक वो अपने चित्रां राही नवीं पीढ़ियां नूं पुरानी पीढ़ी नाल जोड़न दी कोशिश करदे ने। राजी ने कई नामवर गायकां दे चित्र भी बनाए ने। ਸਾਡੇ ਸਹਿਯੋਗੀ ਕੁਮਾਰ ਸੰਜੀਵ ਨੇ ਰਾਜੀ ਦੇ ਨਾਲ ਖਾਸ ਗੱਲਬਾਤ ਕੀਤੀ ਹੈ, ਸੁਣਾਵਾਂਗੇ ਜ਼ਰੂਰ। ਰਾਜੀ ਜੀ, ਤੁਹਾਡੀ ਕਲਾ ਦੇਖੀ ਹੈ, ਐਗਜ਼ੀਬਿਸ਼ਨ ਦੇਖੀ ਹੈ, ਲੋਕਾਂ ਨੇ ਕਾਫੀ ਪਸੰਦ ਕੀਤੀ ਹੈ। ਇਹ ਕਦੋਂ ਤੋਂ ਇਹ ਸ਼ੌਕ ਹੈਗਾ ਤੁਹਾਨੂੰ? ਸੰਜੀਵ ਜੀ, ਪਹਿਲਾਂ ਤਾਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ, ਤੁਸੀਂ ਆਏ ਔਰ ਕਵਰ ਕਰ ਰਹੇ ਹੋ ਔਰ ਪੀਟੀਸੀ ਦੇ ਮਾਧਿਅਮ ਨਾਲ ਮੈਂ ਸਾਰੇ ਆਪਣੇ ਵੇਖਣ ਵਾਲਿਆਂ ਦਾ ਵੀ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਜਿਹੜੀ ਗੱਲ ਤੁਸੀਂ ਇਹ ਕੀਤੀ ਹੈ ਕਿ ਕਦੋਂ ਦਾ ਆ, ਮੈਂ ਇਸ ਗੱਲ 'ਚ ਇਹ ਗੱਲ ਕਰਨੀ ਚਾਹੁੰਦਾ ਇਹਦਾ ਜਵਾਬ 'ਚ ਕਿ
ਮੈਨੂੰ ਲੱਗਦਾ ਕਿ ਤਸਵੀਰਾਂ ਨੇ ਮੈਨੂੰ ਬਣਾਉਣਾ ਸ਼ੁਰੂ ਕੀਤਾ ਪਹਿਲਾਂ। ਸੋ ਜਿਹੜੀ ਤਸਵੀਰਾਂ ਦੀ ਇਬਾਰਤ ਸੀ, ਮੇਰੀ ਇਬਾਰਤ ਆ, ਉਹ ਤਸਵੀਰਾਂ ਨੇ ਘੜੀ ਹੈ। ਕਿਉਂਕਿ ਮੈਂ ਜਦੋਂ ਬਚਪਨ 'ਚ ਸਾਂ ਤੇ ਜਿਹੜੇ ਉਹ ਜਦੋਂ ਮੈਨੂੰ ਪਹਿਲਾਂ ਜਿਹੜਾ ਮੈਨੂੰ ਯਾਦ ਆ, ਮੇਰੇ ਟੀਚਰ ਨੇ ਮੈਨੂੰ ਕਿਹਾ ਸੀ ਕਲਾਸ ਵਿੱਚ, ਇੱਕ ਦਿਨ ਹੁੰਦਾ ਨਾ ਕਿ ਟੀਚਰ ਕਹਿੰਦੇ ਆਹ ਬਣਾਓ ਬਲੈਕ ਬੋਰਡ ਤੇ, ਆਹ ਚੀਜ਼ ਬਣਾਓ ਤੁਸੀਂ। ਇੱਕ ਦਿਨ ਆਇਆ ਸੀਗਾ ਕਿ ਟੀਚਰ ਨੇ ਕਿਹਾ ਅੱਜ ਤੁਸੀਂ ਆਪਣੀ ਮਰਜ਼ੀ ਨਾਲ ਕੁਝ ਬਣਾਓ, ਤੇ ਫਿਰ ਮੇਰੇ ਅੰਦਰ ਜਿਹੜੇ ਚਿੱਤਰ ਸੀਗੇ ਫਿਰ ਮੈਂ ਉਹ ਘੜੇ। ਸੋ ਮੈਨੂੰ ਲੱਗਦਾ ਕਿ ਜੋ ਤੁਸੀਂ ਅਬਜ਼ਰਵ ਕਰ ਰਹੇ ਹੁੰਦੇ ਆ, ਜੇ ਤੁਸੀਂ ਵਾਕਈ ਉਹਨੂੰ ਅੰਦਰ ਆਪਣੇ ਜਜ਼ਬ ਕਰ ਲੈਂਦੇ ਆ, ਫਿਰ ਉਹ ਚੀਜ਼ ਤੁਹਾਡੇ ਕੋਲੋਂ ਉਹ ਚੀਜ਼ ਕੁਦਰਤ ਕਰਵਾਉਂਦੀ ਆ। ਸੋ ਇਹ ਸਾਰੀਆਂ ਤਸਵੀਰਾਂ ਰੂਹਾਂ ਦੀ ਬਾਤ ਪਾਵਣ ਜੋ ਰੂਹਾਨੀ ਗੀਤ ਗਾਵਣ ਜੋ, ਰੂਹਾਂ ਦੀ ਬਾਤ ਪਾਵਣ ਜੋ ਰੂਹਾਨੀ ਗੀਤ ਗਾਵਣ ਜੋ, ਇਹ ਵਿਛੜੇ ਮੁੜ ਮਿਲਾਵਣ ਜੋ, ਤਸਵੀਰਾਂ ਖੁਦ ਤਦਬੀਰਾਂ ਨੇ, ਮੁਸੱਵਰ ਰਾਂਝਾ ਬਣਿਆ ਇਹ ਰਾਂਝੇ ਦੀਆਂ ਹੀਰਾਂ ਨੇ। ਔਰ ਰਾਜੀ ਜੀ, ਮਤਲਬ ਪੋਰਟਰੇਟਸ ਤਾਂ ਬਹੁਤ ਆਰਟਿਸਟ ਨੇ ਜਿਹੜੇ ਬਣਾਉਂਦੇ ਨੇ, ਤੁਹਾਡੇ ਪੋਰਟਰੇਟਸ ਵਿੱਚ ਕੀ ਖਾਸੀਅਤ ਹੈਗੀ ਹੈ? ਮੈਂ 15 ਸਾਲ ਤੋਂ ਆਸਟ੍ਰੇਲੀਆ ਦੇ ਵਿੱਚ ਹੈਗਾ ਜੀ, ਹਨਾ, ਉੱਥੇ ਮਾਈਗ੍ਰੇਟ ਹੋਇਆ। ਮੈਂ ਉਹ ਮਹਿਸੂਸ ਕਰ ਰਿਹਾ ਕਿ 15 ਸਾਲ ਜਿਹੜੇ ਮੈਂ ਉਹਦੇ ਵਿੱਚ ਮੇਰੇ ਕੀ ਲੋਸਟ ਹੋਇਆ, ਹਨਾ, ਐਜ਼ ਏ ਪ੍ਰਵਾਸ। ਜਦੋਂ ਪ੍ਰਵਾਸੀ ਤੁਸੀਂ ਰਹਿੰਦੇ ਆ ਪ੍ਰਵਾਸ 'ਚ, ਤੁਸੀਂ ਕੀ ਲੋਸਟ ਕਰਦੇ। ਬੰਦਾ ਇਕੱਲਾ ਕਦੇ ਮਾਈਗ੍ਰੇਟ ਨਹੀਂ ਹੁੰਦਾ, ਬੰਦੇ ਦੇ ਨਾਲ ਬਹੁਤ ਕੁਝ ਮਾਈਗ੍ਰੇਟ ਹੁੰਦਾ ਹੈ। ਸੋ ਇੱਕ ਮੈਂ ਜੋ ਮਹਿਸੂਸ ਕੀਤਾ ਸੀਗਾ ਕਿ ਮੇਰੇ ਫਾਦਰ ਸਾਹਿਬ ਚਲੇ ਗਏ, ਮੇਰੇ ਬੱਚੇ ਬਾਅਦ 'ਚ ਬੋਰਨ ਹੋਏ, ਪਰ ਇੱਕ ਸੁਪਨਾ ਹੁੰਦਾ ਅੰਦਰ ਯਾਰ ਕਿ ਅੱਛਾ ਯਾਰ ਅੱਜ ਮੇਰੇ ਫਾਦਰ ਸਾਹਿਬ ਹੁੰਦੇ ਤੇ ਮੇਰੇ ਬੱਚੇ ਆਪਣੇ ਦਾਦੇ ਨਾਲ ਕਿੱਦਾਂ ਪਿਆਰ ਕਰਦੇ, ਮੇਰਾ ਦਾਦਾ ਉਹਨਾਂ ਦਾ ਦਾਦਾ ਉਹਨਾਂ ਨੂੰ ਕਿੱਦਾਂ ਲਾਡ ਲੜਾਉਂਦਾ। ਮੈਂ ਉਹੀ ਸਬਜੈਕਟ ਜਿਹੜਾ ਤਸਵੀਰਾਂ 'ਚ ਲੈ ਕੇ ਆ ਰਿਹਾ। ਮੈਂ ਕੋਸ਼ਿਸ਼ ਕਰ ਰਿਹਾ ਕਿ ਇਨਸਾਨੀ ਰਿਸ਼ਤਿਆਂ ਨੂੰ ਖੂਬਸੂਰਤ ਬਣਾਇਆ ਜਾਵੇ। ਇਨਸਾਨੀ ਰਿਸ਼ਤਿਆਂ ਦੇ ਵਿੱਚ ਜਿਹੜੇ ਜਜ਼ਬਾਤ ਆ, ਜਿਹੜੇ ਧੁੰਦਲੇ ਹੁੰਦੇ ਜਾ ਰਹੇ ਆ, ਉਹਨਾਂ ਤੇ ਲਾਈਟ ਪਾਉਣ ਦੀ ਕੋਸ਼ਿਸ਼ ਕਰ ਰਿਹਾ ਆਪਣੀਆਂ ਤਸਵੀਰਾਂ ਰਾਹੀਂ। ਤੁਸੀਂ ਤਮਾਮ ਤਸਵੀਰਾਂ ਵੇਖੀਆਂ ਹੋਣੀਆਂ, ਉਹਨਾਂ ਵਿੱਚ ਕਿ ਕੋਈ ਵੀ ਇੱਕ ਤਸਵੀਰ ਇੱਦਾਂ ਦੀ ਨਹੀਂ ਹੈ ਜਿਹੜੀ ਇਕੱਲੇ ਕਿਸੇ ਸਿੰਗਲ ਬੰਦੇ ਦਾ ਪੋਰਟਰੇਟ ਹੋਊਗਾ। ਸੋ ਮੈਨੂੰ ਲੱਗਦਾ ਕਿ ਮੈਂ ਇੱਕ ਉਹ ਜਿਹੜਾ ਮਿਸਿੰਗ ਇਨਗਰੀਡੀਐਂਟ ਸੀਗਾ ਜਿਹੜਾ ਪੋਰਟਰੇਟਸ ਵਿੱਚ, ਮੈਂ ਉਹਨੂੰ ਲੈ ਕੇ ਉਹਨੂੰ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਿਹਾ ਔਰ ਇਨਸਾਨੀ ਰਿਸ਼ਤਿਆਂ ਨੂੰ ਹੋਰ ਖੂਬਸੂਰਤ ਬਣਾਉਣ ਦੀ ਗੱਲ ਕਰ ਰਿਹਾ ਜੀ। ਕੁਮਾਰ ਸਿੰਘ ਜੀ, PTC ਨਿਊਜ਼, ਫ੍ਰੈਜ਼ਨੋ, ਕੈਲੀਫੋਰਨੀਆ। ਉਧਰ ਫਿਲਮ ਬਾਗੀ ਦੀ ਧੀ ਦੀ ਉਡੀਕ ਖਤਮ ਹੋ ਚੁੱਕੀ ਹੈ। ਚੰਡੀਗੜ੍ਹ ਦੇ ਐਟਲਾਂਟੇ ਮਾਲ ਦੇ ਵਿੱਚ ਸਥਿਤ PVR ਦੇ ਵਿੱਚ ਫਿਲਮ ਦਾ ਪ੍ਰੀਮੀਅਰ ਹੋਇਆ। PTC ਮੋਸ਼ਨ ਪਿਕਚਰਸ ਤੇ PTC ਪੰਜਾਬੀ ਨੇ ਇਸ ਫਿਲਮ ਦਾ ਨਿਰਮਾਣ ਕੀਤਾ ਹੈ। ਇਹ ਫਿਲਮ ਗਿਆਨੀ ਗੁਰਮੁਖ ਸਿੰਘ ਦੀ ਲਿਖੀ ਹੋਈ ਦੱਸੀ ਜਾ ਰਹੀ ਹੈ ਤੇ ਉਹਨਾਂ ਦੀ ਕਹਾਣੀ ਉੱਤੇ ਹੀ ਆਧਾਰਿਤ ਹੈ। ਬਾਗੀ ਦੀ ਧੀ ਪ੍ਰਸਿੱਧ ਨਿਰਦੇਸ਼ਕ ਮੁਕੇਸ਼ ਗੌਤਮ ਵੱਲੋਂ ਨਿਰਦੇਸ਼ਿਤ ਕੀਤੀ ਗਈ ਹੈ ਅਤੇ ਇਹ ਫਿਲਮ PTC ਮੋਸ਼ਨ ਪਿਕਚਰਸ ਲਈ ਰਵਿੰਦਰ ਨਾਰਾਇਣ ਵੱਲੋਂ ਪ੍ਰੋਡਿਊਸ ਕੀਤੀ ਗਈ ਹੈ। ਬਾਗੀ ਦੀ ਧੀ ਫਿਲਮ ਦੇਸ਼ ਭਰ ਦੇ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਹੈ। ਜਿਵੇਂ ਕਿ ਬਹੁਤ ਸਾਰੀ ਫਿਲਮਸ ਬਣਦੀਆਂ ਹੈ, ਕਾਮੇਡੀ ਫਿਲਮਸ ਬਣਦੀਆਂ, ਰੋਮਾਂਟਿਕ ਫਿਲਮਸ ਬਣਦੀਆਂ, ਲੇਕਿਨ ਬਾਗੀ ਦੀ ਧੀ ਦਾ ਅਗਰ ਕੰਸੈਪਟ ਦੇਖੀਏ ਕਾਫੀ ਡਿਫਰੈਂਟ ਵੀ ਹੈ, ਕਾਫੀ ਇਮੋਸ਼ਨਲ ਵੀ ਹੈ, ਇਤਿਹਾਸ ਨਾਲ ਜੁੜਿਆ ਹੋਇਆ, ਆਜ਼ਾਦੀ ਨਾਲ ਜੁੜਿਆ ਹੋਇਆ। ਇਹ ਜਿਹੜੀ ਕਹਾਣੀ ਹੈ ਵੱਖਰੀ ਕਿਉਂ ਹੈ? ਇਹ ਕਹਾਣੀ ਵੱਖਰੀ ਨਹੀਂ ਹੈ, ਇਹ ਕਹਾਣੀ ਅਣਗੌਲੀ ਸੀ। ਲੋਕ ਇਸ ਨੂੰ ਭੁੱਲ ਗਏ ਸੀ, ਗਦਰ ਮੂਵਮੈਂਟ ਨੂੰ ਭੁੱਲ ਗਏ ਸੀ। ਆਪਾਂ ਇਹ ਭੁੱਲ ਗਏ ਸੀ ਕਿ ਆਪਾਂ ਅੱਜ ਜਿਹੜੀ ਆਜ਼ਾਦ ਹਵਾ 'ਚ ਸਾਹ ਲੈ ਰਹੇ ਹਾਂ, ਉਹਨਾਂ ਨੂੰ ਦਿਵਾਉਣ ਲਈ, ਉਸ ਹਵਾ ਨੂੰ ਸਾਡੇ ਲਈ ਮੁਹੱਈਆ ਕਰਾਉਣ ਲਈ ਕਿਹਨਾਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਕਿੱਦਾਂ ਦੀ ਕੁਰਬਾਨੀਆਂ ਦਿੱਤੀਆਂ। ਇਹ ਫਿਲਮ ਉਹ ਯਾਦ ਦਿਵਾਉਂਦੀ ਹੈ। ਇਹ ਫਿਲਮ ਵਿੱਚ ਪੰਜਾਬ ਦੀ ਮਿੱਟੀ ਦੀ ਖੁਸ਼ਬੂ ਹੈ। ਇਸ ਪੰਜਾਬ ਵਿੱਚ ਜਿਹੜਾ ਖੂਨ ਡੁੱਲਿਆ ਉਹਦੀ ਪਰਛਾਈ ਇਸ ਫਿਲਮ 'ਚ ਹੈ। ਜਿਨ੍ਹਾਂ ਨੂੰ ਪੰਜਾਬ ਨਾਲ ਤੇ ਪੰਜਾਬ ਦੇ ਇਤਿਹਾਸ ਨਾਲ, ਪੰਜਾਬ ਦੇ ਵਿਰਸੇ ਨਾਲ ਪਿਆਰ ਹੈ, ਉਹਨਾਂ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ। ਇਹ ਉਹਨਾਂ ਨੂੰ ਯਾਦ ਦਿਵਾਊਗੀ ਉਹ ਸਮਾਂ ਜਿਹਦੇ ਕਰਕੇ ਆਪਾਂ ਅੱਜ ਆਜ਼ਾਦ ਹੈ। ਜਿਵੇਂ ਕਿ ਅੱਜ ਕੱਲ੍ਹ ਜਿਹੜੇ ਨੌਜਵਾਨ ਨੇ ਉਹ ਇਹਨਾਂ ਚੀਜ਼ਾਂ ਨੂੰ ਪ੍ਰੈਫਰੈਂਸ ਨਹੀਂ ਦਿੰਦੇ। ਉਹ ਸੋਚਦੇ ਆ ਕਿ ਅਸੀਂ ਵੈਸਟਰਨ ਕਲਚਰ ਵੱਲ ਚਲੇ ਜਾਈਏ, ਜਾਂ ਇਹ ਸੋਚਦੇ ਆ ਕਿ ਜਿਹੜੀ ਹਿਸਟਰੀ ਹੈ ਉਹਨੂੰ ਇਹਨਾਂ ਪ੍ਰੈਫਰੈਂਸ ਨਹੀਂ ਦਿੰਦੇ। ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਐਸਾ ਨਹੀਂ ਹੈ, ਇੰਟਰਸਟ ਦਿੰਦੇ ਆ, ਦੇਖਣਾ ਚਾਹੁੰਦੇ ਆ, ਕੋਈ ਦਿੰਦਾ ਨਹੀਂ ਉਹਨਾਂ ਨੂੰ, ਬਣਾਉਂਦਾ ਨਹੀਂ ਕੋਈ। ਰਿਸਕ ਨਹੀਂ ਲੈਂਦੇ ਲੋਕ ਕਿ ਆਪਾਂ ਕੋਈ ਇੱਦਾਂ ਦੀ ਚੀਜ਼ ਬਣਾਈਏ। 2 ਜੋਕ ਪਕੜੋ, 4 ਗਾਣੇ ਫੜ ਲਓ ਤੇ ਬਣਾ ਦਿਓ ਇੱਕ ਫਿਲਮ। ਫਾਰਮੂਲਾ ਬਣਾ ਲਿਆ ਬਾਕਸ ਆਫਿਸ ਤੇ, ਵੱਡਾ ਇੱਕ ਕੋਈ ਸਿੰਗਰ ਲੈ ਲਓ ਤੇ ਬਣਾ ਦਿਓ ਬਸ ਫਿਲਮ। ਇਸ ਕਰਕੇ ਤੇ ਜਦੋਂ ਆਪਾਂ ਦੇਵਾਂਗੇ ਨਹੀਂ ਯੂਥ ਨੂੰ ਕੋਈ ਚੰਗੀ ਚੀਜ਼, ਤੇ ਉਹ ਦੇਖਣਗੇ ਕਿੱਥੇ ਜਾ ਕੇ? ਜਦੋਂ ਚੰਗੀ ਚੀਜ਼ ਮਿਲੇਗੀ ਤਾਂ ਯੂਥ ਦੇਖੇਗਾ। ਆਈ ਡਿਸਐਗਰੀ ਕਿ ਯੂਥ ਨਹੀਂ ਦੇਖਣਾ ਚਾਹੁੰਦਾ। ਯੂਥ ਦੇਖਣਾ ਚਾਹੁੰਦਾ ਹੈ, ਉਹ ਆਪਣੇ ਪਿਛੋਕੜ ਨਾਲ ਰੂਬਰੂ ਹੋਣਾ ਚਾਹੁੰਦਾ ਹੈ, ਭਾਵੇਂ ਪਰ ਆਪਾਂ ਕਰਾਈਏ ਨਾ ਉਹਨਾਂ ਨੂੰ ਰੂਬਰੂ, ਦਈਏ ਤਾਂ ਸਹੀ। ਬ੍ਰੇਕ ਤੋਂ ਬਾਅਦ ਤੁਹਾਡੇ ਸਾਰਿਆਂ ਦਾ ਸਵਾਗਤ ਹੈ PTC ਨਾਰਥ ਅਮਰੀਕਾ ਨਿਊਜ਼ ਬੁਲੇਟਿਨ ਦੇ ਵਿੱਚ। ਟੋਰਾਂਟੋ ਤੋਂ ਮੈਂ ਹਾਂ ਜਸਲੀਨ ਕੌਰ ਤੇ ਹੁਣ ਰੁਕ ਕਰਾਂਗੇ ਕੈਨੇਡਾ ਦੀਆਂ ਖਾਸ ਸਰਗਰਮੀਆਂ ਦਾ। ਫਰਵਰੀ 2022 ਦੇ ਵਿੱਚ ਲਾਜ਼ਮੀ ਕੋਵਿਡ ਪਾਬੰਦੀਆਂ ਦੇ ਖਿਲਾਫ ਫਰੀडम ਕਨਵੋਏ ਵੱਲੋਂ ਕੀਤੇ ਗਏ ਮੁਜ਼ਾਹਰਿਆਂ ਨੂੰ ਰੋਕਣ ਲਈ ਐਮਰਜੈਂਸੀ ਐਕਟ ਲਾਗੂ ਕਰਨ ਦੇ ਮਾਮਲੇ ਦੀ ਚੱਲ ਰਹੀ ਜਨਤਕ ਜਾਂਚ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਗਵਾਹੀ ਲਈ ਕਮਿਸ਼ਨ ਅੱਗੇ ਪੇਸ਼ ਹੋਏ, ਜਿਸ ਦੌਰਾਨ ਉਨ੍ਹਾਂ ਨੇ ਕਿਹਾ ਕਿ ਓਟਵਾ ਪੁਲਿਸ ਦੀ ਵਿਰੋਧ ਪ੍ਰਦਰਸ਼ਨ ਨੂੰ ਖਤਮ ਕਰਨ ਦੀ ਯੋਜਨਾ ਬਿਲਕੁਲ ਯੋਜਨਾ ਨਹੀਂ ਸੀ। ਜ਼ਿਕਰਯੋਗ ਹੈ ਕਿ
ਲਿਬਰਲ ਸਰਕਾਰ ਵੱਲੋਂ ਕਾਨੂੰਨ ਦੇ 34 ਸਾਲਾਂ ਦੇ ਇਤਿਹਾਸ ਵਿੱਚ ਪਹਿਲੀ ਵਾਰ 14 ਫਰਵਰੀ ਨੂੰ ਐਮਰਜੈਂਸੀ ਐਕਟ ਲਾਗੂ ਕੀਤਾ ਗਿਆ ਸੀ। ਡਾਊਨਟਾਊਨ ਔਟਵਾ ਅਤੇ ਕਈ ਹੋਰਨਾਂ ਬਾਰਡਰ ਲਾਂਘਿਆਂ ਉੱਤੇ ਫਰੀडम ਕਨਵੋਏ ਦੇ ਮੈਂਬਰਾਂ ਵੱਲੋਂ ਕੀਤੇ ਗਏ ਮੁਜ਼ਾਹਰਿਆਂ ਨੂੰ ਖਤਮ ਕਰਨ ਲਈ ਐਮਰਜੈਂਸੀ ਐਕਟ ਲਾਗੂ ਕੀਤੇ ਜਾਣ ਦੇ ਮਾਮਲੇ ਦੀ ਚੱਲ ਰਹੀ ਸੁਣਵਾਈ ਦੇ ਵਿੱਚ ਡਿਪਟੀ ਪ੍ਰਾਈਮ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਸਣੇ 7 ਲਿਬਰਲ ਮੰਤਰੀ ਪੇਸ਼ ਹੋ ਕੇ ਆਪਣਾ ਪੱਖ ਰੱਖ ਚੁੱਕੇ ਹਨ ਅਤੇ ਮੰਤਰੀਆਂ ਵੱਲੋਂ ਆਪਣੀ ਗਵਾਹੀ ਦੌਰਾਨ ਦੱਸਿਆ ਗਿਆ ਹੈ ਕਿ 14 ਫਰਵਰੀ ਨੂੰ ਐਮਰਜੈਂਸੀ ਐਕਟ ਲਾਗੂ ਇਸ ਲਈ ਜ਼ਰੂਰੀ ਸੀ ਕਿਉਂਕਿ ਕੈਨੇਡਾ ਦੀ ਸਿਕਿਉਰਿਟੀ, ਅਰਥਚਾਰਾ ਅਤੇ ਕੌਮਾਂਤਰੀ ਸਾਖ ਦਾਅ ਉੱਤੇ ਲੱਗੀ ਹੋਈ ਸੀ। ਦੱਸ ਦਈਏ ਕਿ ਇਸ ਪਬਲਿਕ ਆਰਡਰ ਐਮਰਜੈਂਸੀ ਕਮਿਸ਼ਨ ਦੀ ਇਹ ਸੁਣਵਾਈ 6 ਹਫ਼ਤਿਆਂ ਤੋਂ ਚੱਲ ਰਹੀ ਹੈ ਅਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇਸ ਮਾਮਲੇ ਦੇ ਵਿੱਚ ਗਵਾਹੀ ਦੇਣ ਵਾਲੇ ਆਖਰੀ ਸ਼ਖਸ ਹਨ। From the intimidation and harassment of people for wearing masks to a very concerning story about folks disrupting the nearby homeless shelter and soup kitchen. There were indications that there was a level of disregard for others that unfortunately we had seen examples of during the election campaign, and it emphasized for me that this was the same kind of thing that we had seen, the intensity, the anger, the hateful rhetoric. ਬ੍ਰੈਂਪਟਨ ਦੇ ਕੈਨ ਵਿਲਨ ਸਕੁਆਇਰ ਵਿਖੇ ਵਰਲਡ ਡਾਇਬੀਟੀਜ਼ ਡੇ ਫਲੈਗਸ ਰੇਜ਼ਿੰਗ ਸੈਰੇਮਨੀ ਆਯੋਜਿਤ ਕੀਤੀ ਗਈ। ਜ਼ਿਕਰਯੋਗ ਹੈ ਕਿ ਕੈਨੇਡਾ ਭਰ ਦੇ ਵਿੱਚ ਨਵੰਬਰ ਦੇ ਮਹੀਨੇ ਨੂੰ ਡਾਇਬੀਟੀਜ਼ ਅਵੇਅਰਨੈਸ ਮੰਥ ਵਜੋਂ ਸੈਲੀਬ੍ਰੇਟ ਕੀਤਾ ਜਾਂਦਾ ਹੈ ਤੇ ਬ੍ਰੈਂਪਟਨ ਦੇ ਵਿੱਚ 14 ਨਵੰਬਰ ਨੂੰ ਵਰਲਡ ਡਾਇਬੀਟੀਜ਼ ਡੇ ਵਜੋਂ ਮਨਾਇਆ ਜਾਂਦਾ ਹੈ। ਇਸ ਸੰਬੰਧੀ ਮੋਸ਼ਨ ਬ੍ਰੈਂਪਟਨ ਸਾਊਥ ਤੋਂ ਮੈਂਬਰ ਪਾਰਲੀਮੈਂਟ ਸੋਨੀਆ ਸਿੱਧੂ ਨੇ ਸਾਲ 2019 ਦੇ ਵਿੱਚ ਪੇਸ਼ ਕੀਤਾ ਸੀ, ਜਿਸ ਨੂੰ ਹਾਊਸ ਆਫ ਕਾਮਨਸ ਦੇ ਵਿੱਚ ਸਰਬਸੰਮਤੀ ਨਾਲ ਪਾਸ ਕੀਤਾ ਗਿਆ ਸੀ। ਬ੍ਰੈਂਪਟਨ ਸਿਟੀ ਹਾਲ ਦੇ ਬਾਹਰ ਕੈਨਸ ਵਿਲਨ ਸਕੁਆਇਰ ਵਿਖੇ ਵਰਲਡ ਡਾਇਬੀਟੀਜ਼ ਫਲੈਗ ਰੇਜ਼ਿੰਗ ਸੈਰੇਮਨੀ ਕੀਤੀ ਗਈ। ਇਸ ਮੌਕੇ ਬ੍ਰੈਂਪਟਨ ਸਾਊਥ ਤੋਂ ਮੈਂਬਰ ਪਾਰਲੀਮੈਂਟ ਸੋਨੀਆ ਸਿੱਧੂ ਅਤੇ ਬ੍ਰੈਂਪਟਨ ਦੇ ਨਵੇਂ ਨਿਯੁਕਤ ਹੋਏ ਡਿਪਟੀ ਮੇਅਰ ਹਰਕਿਰਤ ਸਿੰਘ ਵੀ ਹਾਜ਼ਰ ਰਹੇ। ਦਿਸ ਇਜ਼ ਦਾ ਸੈਕੰਡ ਈਅਰ ਕਿਉਂ ਇਹ ਫਲੈਗ ਰੇਜ਼ ਕੀਤਾ ਗਿਆ ਬ੍ਰੈਂਪਟਨ ਦੇ ਵਿੱਚ ਤਾਂ ਕਿ ਅਵੇਅਰਨੈਸ ਫੈਲੀ ਜਾਵੇ। ਇਹ ਡਾਇਬੀਟੀਜ਼ ਅਵੇਅਰਨੈਸ ਮੰਥ ਵੀ ਹੈਗਾ ਨਵੰਬਰ, ਤੇ ਇਹਦੇ ਲਈ ਨਾਲ ਸਾਡੀ ਵੀ ਰਿਸਪੌਂਸਿਬਿਲਿਟੀ ਬਣਦੀ ਹੈਗੀ ਆ ਕਿ ਅਸੀਂ ਆਪਣਾ ਐਕਟਿਵ ਲਾਈਫ ਸਟਾਈਲ ਕਰੀਏ, ਆਪਣੀ ਹੈਲਥੀ ਈਟਿੰਗ ਅਪਣਾਈਏ ਤੇ ਉਹਦੇ ਨਾਲ ਜਿਹੜਾ ਡਾਇਬੀਟੀਜ਼ ਫਰੇਮਵਰਕ ਜਿਹੜਾ ਰੋਲ ਆਊਟ ਹੋਇਆ ਉਹਦੇ ਬਾਰੇ ਜਿਵੇਂ ਅੱਜ ਤੁਸੀਂ ਸੁਣਿਆ ਹੈਗਾ ਡਾਇਬੀਟੀਜ਼ ਐਕਸਲੈਂਸ ਅਵਾਰਡ ਵੀ ਲਾਂਚ ਕੀਤਾ ਗਿਆ ਦੋ ਦਿਨ ਪਹਿਲਾਂ। ਸੋ ਇਹ ਬਹੁਤ ਬ੍ਰੈਂਪਟਨ ਦੇ ਵਿੱਚ ਕਿਉਂ ਜ਼ਰੂਰੀ ਆ ਕਿਉਂਕਿ ਬ੍ਰੈਂਪਟਨ ਦੇ ਵਿੱਚ ਐਵਰੀ 5th or 6th ਪਰਸਨ ਜਿਹੜਾ ਉਹ ਅਫੈਕਟਡ ਹੈਗਾ ਡਾਇਬੀਟੀਜ਼ ਔਰ ਪ੍ਰੀ ਡਾਇਬੀਟੀਜ਼ ਨਾਲ। ਸੋ ਸਾਨੂੰ ਇਸ ਡਿਜ਼ੀਜ਼ ਨਾਲ ਕੰਬੈਟ ਕਰਨ ਵਾਸਤੇ ਬਹੁਤ ਹੀ ਇਕੱਠੇ ਹੋ ਕੇ ਕੰਮ ਕਰਨਾ ਪੈਣਾ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੀ ਰਿਸਪੌਂਸਿਬਿਲਿਟੀ ਦੇਖੀਏ ਕਿ ਹੈਲਥੀ ਈਟਿੰਗ ਤੇ ਹੈਲਥੀ ਲਾਈਫ ਸਟਾਈਲ ਅਪਣਾਈਏ। ਉਹਦੇ ਨਾਲ ਜਿਹੜੀ ਸਰਕਾਰ ਦੇ ਨਾਲ ਜਿਹੜਾ ਕਿ ਚਾਹੇ ਉਹ ਅੱਜ ਰਿਸਰਚ ਦੇ ਵਿੱਚ ਵੀ ਤੁਸੀਂ ਸੁਣਿਆ ਹੈਗਾ ਕਿ ਰਿਸਰਚਰਸ ਵੀ ਬੜੀ ਮਿਹਨਤ ਨਾਲ ਕੰਮ ਕਰ ਰਹੇ ਹੈਗੇ ਆ। ਸਟੈਮ ਸੈਲਸ ਜਿਹੜੀ ਰਿਸਰਚ ਨਵੀਂ ਉਹਨਾਂ ਨੇ ਦੱਸਿਆ ਹੈਗਾ ਕਿ ਰਿਸਰਚਰਸ ਦੇ ਨਾਲ ਕੰਮ ਕਰਨ ਦੇ ਨਾਲ ਤੇ ਅਸੀਂ ਆਪ ਵੀ ਸਾਰੀਆਂ ਆਰਗੇਨਾਈਜੇਸ਼ਨ ਤੋਂ ਵੀ ਸੁਣਿਆ ਹੈਗਾ ਟੈਸਟਿੰਗ ਔਨ ਸਾਈਟ ਚੱਲ ਰਹੀ ਹੈਗੀ ਆ। ਸੋ ਤੁਸੀਂ ਆਪਣੀ ਟੈਸਟਿੰਗ ਜ਼ਰੂਰ ਕਰਾਓ, ਆਪਣੇ ਰਿਸਕ ਫੈਕਟਰ ਅਸੈਸ ਕਰੋ। ਸੋ ਅੱਜ ਬਹੁਤ ਵਧੀਆ ਗੱਲ ਹੈ ਕਿ ਸਾਰੇ ਆਰਗੇਨਾਈਜੇਸ਼ਨ ਤੁਸੀਂ ਦੇਖਿਆ ਬੜਾ successful event ਰਿਹਾ। So thank you so much for coming out. Let's raise awareness. ਬਹੁਤ ਵਧੀਆ ਲੱਗਿਆ ਕਿ ਇੱਥੇ ਸਾਡੇ ਪ੍ਰਾਈਵੇਟ ਸੈਕਟਰ ਦੇ ਮੈਂਬਰਸ ਪਹੁੰਚੇ ਸੀਗੇ। ਫੋਰ ਐਗਜ਼ਾਮਪਲ ਡਾਇਨਾਕੇਅਰ ਸਾਡਾ ਹਸਪੀਟਲ ਇੱਥੇ ਪਹੁੰਚਿਆ ਸੀਗਾ, ਸਾਡੇ ਰਿਸਰਚ ਫਾਊਂਡੇਸ਼ਨ ਇੱਥੇ ਪਹੁੰਚੇ ਸੀਗੇ। ਸਾਰਿਆਂ ਨੂੰ ਸਾਰੇ ਇਕੱਠੇ ਹੋ ਕੇ ਐਡਰੈਸ ਕਰ ਰਿਹਾ ਡਾਇਬੀਟੀਜ਼ ਸਾਡੇ ਕਮਿਊਨਿਟੀ ਦੇ ਵਿੱਚ। ਜਿਹੜੇ ਡਾਇਬੀਟੀਜ਼ ਦਾ ਮਸਲਾ ਆ ਬਹੁਤ ਵੱਡਾ ਮਸਲਾ ਆ ਸਾਡੇ ਸ਼ਹਿਰ ਦੇ ਵਿੱਚ, ਸਾਡੇ ਕਮਿਊਨਿਟੀ ਦੇ ਵਿੱਚ, ਤੇ ਸਾਨੂੰ ਲੋੜ ਆ ਕਿ ਆਪਾਂ ਇਹਦੇ ਵੱਲ ਧਿਆਨ ਰੱਖੀਏ, ਇਕੱਠੇ ਹੋ ਕੇ ਕੰਮ ਕਰੀਏ ਕਰਕੇ ਜਿਹੜੀ ਏਜ ਵੀ ਆ ਹੌਲੀ ਹੌਲੀ ਉਹ ਸਾਡੇ ਯੰਗਸਟਰ ਜਿਹੜੇ ਆ ਉਹਨਾਂ ਨੂੰ ਜ਼ਿਆਦਾ ਹੀ ਅਫੈਕਟ ਕਰ ਰਹੀ ਹੈ ਡਾਇਬੀਟੀਜ਼। ਸੋ ਆਪਾਂ ਫਰਮ ਦ ਗਵਰਨਮੈਂਟ ਸਾਈਡ, ਫਰਮ ਸਿਟੀ ਆਫ ਬ੍ਰੈਂਪਟਨ ਰਲ ਮਿਲ ਕੇ ਕੰਮ ਕਰਦੇ ਰਹਾਂਗੇ ਟੂ ਐਡਰੈਸ ਦਿਸ ਸੀਰੀਅਸ ਇਸ਼ੂ। ਸਾਲ 2019 ਵਿੱਚ ਬ੍ਰੈਂਪਟਨ ਸਾਊਥ ਤੋਂ ਮੈਂਬਰ ਪਾਰਲੀਮੈਂਟ ਸੋਨੀਆ ਸਿੱਧੂ ਨੇ ਨਵੰਬਰ ਦੇ ਮਹੀਨੇ ਨੂੰ ਡਾਇਬੀਟੀਜ਼ ਅਵੇਅਰਨੈਸ ਮੰਥ ਵਜੋਂ ਮਨਾਉਣ ਲਈ ਮੋਸ਼ਨ ਪੇਸ਼ ਕੀਤਾ ਸੀ, ਜਿਸ ਨੂੰ ਹਾਊਸ ਆਫ ਕਾਮਨਸ ਵਿੱਚ ਸਰਬਸੰਮਤੀ ਨਾਲ ਪਾਸ ਕੀਤਾ ਗਿਆ ਸੀ। ਮਿਊਨਿਸਪਲ ਭਾਈਵਾਲਾ ਨੇ ਇਸ ਦੀ ਪਾਲਣਾ ਕੀਤੀ ਅਤੇ ਨਵੰਬਰ ਨੂੰ ਡਾਇਬੀਟੀਜ਼ ਅਵੇਅਰਨੈਸ ਮੰਥ ਵਜੋਂ ਮਨਾਉਣ ਦਾ ਐਲਾਨ ਕੀਤਾ। ਇਸ ਦੌਰਾਨ ਬ੍ਰੈਂਪਟਨ ਸਿਟੀ ਵੱਲੋਂ 14 ਨਵੰਬਰ ਨੂੰ ਵਰਲਡ ਡਾਇਬੀਟੀਜ਼ ਡੇ ਵਜੋਂ ਮਨਾਉਣ ਦਾ ਐਲਾਨ ਕੀਤਾ ਗਿਆ ਸੀ।
ਡਾਇਬਟੀ ਆ ਜਿਹੜੀ ਸਾਡੀ ਕਮਿਊਨਿਟੀ ਦੇ ਵਿੱਚ ਕੈਨੇਡਾ ਦੇ ਵਿੱਚ ਬਹੁਤ ਛੋਟੇ ਛੋਟੇ ਬੱਚਿਆਂ ਨੂੰ ਵੀ ਹੋ ਰਹੀ ਆ। ਇਹਦਾ ਧਿਆਨ ਰੱਖਣ ਦੀ ਲੋੜ ਆ। ਸਿੱਖ ਮੋਟਰਸਾਈਕਲ ਕਲੱਬ ਆਫ ontario ਹਰ ਸਾਲ ਡਾਇਬਟੀ ਕੈਨੇਡਾ ਦੀ ਹੈਲਪ ਕਰਨ ਵਾਸਤੇ ਫੰਡ ਰੇਜ਼ ਕਰਦੇ ਹੁੰਦੇ ਆ। ਉਸ ਫੰਡ ਰੇਜ਼ ਦੇ ਵਿੱਚ ਰਾਈਡ ਫॉर ਕਾਜ਼ ਅਸੀਂ ਕਰਦੇ ਹੁੰਦੇ ਆ। ਸਾਨੂੰ ਹੁਮਾ ਕੇ ਜਿੰਨੇ ਵੀ ਤੁਸੀਂ ਆਪਣੇ ਤੌਰ ਤੇ ਡੋਨੇਟ ਕਰ ਸਕਦੇ ਆ ਕਰੀਏ ਤਾਂ ਕਿ ਆਪਾਂ ਕੈਨੇਡਾ ਦੇ ਵਿੱਚੋਂ ਡਾਇਬਟੀ 1 ਐਂਡ ਡਾਇਬਟੀ 2 ਨੂੰ ਜੜੋਂ ਖਤਮ ਕਰ ਸਕੀਏ। ਡਾਇਬਟੀਜ਼ ਕੈਨੇਡਾ ਜੋ ਸਾਡੇ ਵਾਸਤੇ ਵਨ ਆਫ ਦੀ ਪ੍ਰਾਇੋਰਟੀ ਚੈਰਿਟੀ ਰਾਈਡਸ ਹੁੰਦੀ ਹੈ, ਕਿਉਂਕਿ ਡਾਇਬਟੀਜ਼ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ, ਜੋ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ। ਸਾਨੂੰ ਆਪਣਾ ਫੂਡ ਕਰੈਕਟ ਕਰਨ ਦੀ ਲੋੜ ਹੈ, ਸਾਨੂੰ ਆਪਣੀ ਡਾਈਟ ਕੰਟਰੋਲ ਕਰਨ ਦੀ ਲੋੜ ਹੈ। ਸੋ ਨਵੰਬਰ ਦਾ ਮਹੀਨਾ ਡਾਇਬਟੀਜ਼ ਕੈਨੇਡਾ ਨੂੰ ਸਮਰਪਿਤ ਰਹੇਗਾ ਅਤੇ ਅਸੀਂ ਵਾਅਦਾ ਕਰਦੇ ਹਾਂ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਹੀ ਸਿੱਖ ਮੋਟਰਸਾਈਕਲ ਕਲੱਬ ਡਾਇਬਟੀ ਕੈਨੇਡਾ ਵਾਸਤੇ ਫੰਡਸ ਇਕੱਤਰ ਕਰਦਾ ਰਹੇਗਾ। ਜ਼ਿਕਰਯੋਗ ਹੈ ਕਿ ਬਰੈਂਪਟਨ ਸਾਊਥ ਤੋਂ ਮੈਂਬਰ ਪਾਰਲੀਮੈਂਟ ਸੋਨੀਆ ਸਿੱਧੂ ਵੱਲੋਂ ਜੂਨ 2021 ਵਿੱਚ ਪੇਸ਼ ਕੀਤੇ ਗਏ ਪ੍ਰਾਈਵੇਟ ਮੈਂਬਰਸ ਬਿੱਲ C-237 ਨੂੰ ਵੀ ਹਾਊਸ ਆਫ ਕਾਮਨਸ ਵਿੱਚ ਸਰਬਸੰਮਤੀ ਨਾਲ ਪਾਸ ਕੀਤਾ ਗਿਆ ਸੀ ਅਤੇ ਅਕਤੂਬਰ 2022 ਦੇ ਵਿੱਚ ਕੈਨੇਡਾ ਵਿੱਚ ਡਾਇਬਟੀਜ਼ ਲਈ ਤਿਆਰ ਕੀਤੇ ਗਏ ਨੈਸ਼ਨਲ ਫਰੇਮਵਰਕ ਦੀ ਪੇਸ਼ਕਸ਼ ਵੀ ਕੀਤੀ ਗਈ। ਕੈਮਰਾ ਪਰਸਨ ਤਰੁਣ ਕੁਮਾਰ ਦੇ ਨਾਲ ਜਸਲੀਨ ਕੌਰ, PTC ਨਿਊਜ਼, ਬਰੈਂਪਟਨ, ਕੈਨੇਡਾ। Ontario ਦੇ ਮਿਨਿਸਟਰ ਆਫ ਇਕਨੋਮਿਕ ਡਿਵੈਲਪਮੈਂਟ, ਜੌਬ ਕ੍ਰੀਏਸ਼ਨ ਐਂਡ ਟ੍ਰੇਡ ਆਨਰੇਬਲ ਵਿਕ ਫਡੇਲੀ ਭਾਰਤ ਦਾ ਦੌਰਾ ਕਰ ਰਹੇ ਹਨ, ਜਿਸ ਦੌਰਾਨ ਉਨ੍ਹਾਂ ਵੱਲੋਂ ਦੋਵਾਂ ਦੇਸ਼ਾਂ ਵਿਚਾਲੇ ਸੰਬੰਧਾਂ ਨੂੰ ਹੋਰ ਮਜ਼ਬੂਤ ਕਰਨ ਤੇ Ontario ਨੂੰ ਗਲੋਬਲ ਸਕੇਲ ਉੱਤੇ ਹਾਈਲਾਈਟ ਕਰਨ ਸੰਬੰਧੀ ਗੱਲਬਾਤ ਕੀਤੀ ਜਾਏਗੀ। Ontario ਦੇ ਇਸ ਇੰਡੀਆ ਮਿਸ਼ਨ ਸੰਬੰਧੀ ਵਿਸਤਾਰ ਦੇ ਵਿੱਚ ਗੱਲਬਾਤ ਲਈ ਸਾਡੇ ਨਾਲ ਲਾਈਨ ਤੇ ਹਾਜ਼ਰ ਹਨ ਮਿਨਿਸਟਰ ਵਿਕ ਫਡੇਲੀ। Hello, Minister Fideli. Thank you so much for your time once again. Great to see you, Jasleen. Minister, as we know that you are traveling to India on a trade mission, so what will be your top priority? Well, really, it's all about building and strengthening the relationships that we have globally, and especially with our great partners in India. You know, I think about our last trip, face-to-face trip in 2019, and the follow-up virtual trips we took in 2020, 2021. You know, in 2019, we landed VVDN Technologies into Kitchener. Over the virtual years with our great partner Toronto Global, we were able to land HCL, 500 employees in Mississauga, Infosys, 500 employees in Mississauga, and most recently Tata Consultancy Services announced 5,000 employees across Canada over the next couple of years. So great success from India. How this mission will strengthen the ties and benefit the trade between both the countries? You know, we've been around Korea and Japan and Germany, Austria, the UK, several other countries this year. We've heard two things. The first thing was that in this very tumultuous world, all the turmoil that's going on, they view Ontario as a sea of calm. And the second point is they view Ontario as a safe place. So not only are we politically stable, you can rely on what we're doing, but we're safe for your employees. We're safe for your families, for your executives to come. So we will continue to share that message. And then, of course, the message that we've lowered the cost of doing business by $7 billion annually, and they ought to get here and join the other 70 Indian companies who are here. Minister, Canada and India shares strong economic ties, and you have been to India a couple of times for increasing the trade relations between both the countries. So should we expect an immediate announcement upon your arrival home? Well, I would think that you know, my trips there are take the jacket off, roll up the sleeves, and try to pen some deals. So I would hope that when we get back that there will be deals that we'll have done. I'm confident that, you know, we don't go over there with preset deals. We don't work like that. We go over there to make a deal. So, you know, we really hope that we can roll up our sleeves and bang out a couple of good deals. You know, there are 70 Indian companies here in Ontario right now. There's 40 Ontario companies working in India. We've said it many times. There's 900,000 people of Indian origin who are here in Ontario. So they understand it's a great place. We're going to look at tech. We're going to look at pharma. We're going to look at critical mineral processors.
We're going to look at people in the battery supply chain, and we're going to talk to film and animation companies as well. So we've got a great story to tell in every one of those areas. Talking about the infrastructure projects, the demand for starting direct flight from various provinces to Amritsar city in India is increasing, and Toronto Pearson is the largest airport in Canada and is part of Ontario. So will you be raising this issue with Indian counterparts? Actually, I'll be meeting with Air Canada in India as well to continue talking about the great service that they're providing to people between various cities in India and Ontario and other provinces. Mostly, we're interested in Ontario, so we'll be seeing them on the weekend when we arrive. All right, Minister. Any message you want to give before I let you go? Well, stay tuned. You know, every time we've gone to India and every time we've done our virtual missions to India, we end up with great companies. You know, I will say, Jasleen, that I was so surprised. Our two-way trade, just as to put it in perspective, our two-way trade between Ontario and the United States is $400 billion a year. Our two-way trade with India is $400 million in trade between Ontario and India. And I always thought that was a typographical error when I saw that it's only 400 million. So we've got a blank canvas to paint a very, very nice picture in the future. Absolutely. We look forward to that. And thank you so much once again for your time, and we wish you good luck. Thank you. Thank you so much, Jasleen. Thank you for having me on.